وأشهد أن لا إله إلا الله وحده لا شريك له في أرضه وسمائه، وأشهد أن سيدنا محمدًا عبده ورسوله وخاتم أنبيائه وعلى آله وصحبه إلى يوم القيامة صلاة دائمة قائمة. أما بعد، فأعوذ بالله من الشيطان الرجيم، بسم الله الرحمن الرحيم، رب نجني من القوم الظالمين. آسان نہیں ہے معرفت راز کربلا، دل حق شناس دیدہ بیدار چاہیے. آسان نہیں ہے معرفت راز کربلا، دل حق شناس دیدہ بیدار چاہیے. آتی ہے کربلا سے یہ آواز آج بھی، ہاں حق کا اعتراف سرے دار چاہیے. رمز قرآن از حسین آموختن، زیاد شے و شولا آفروختن. اقبال کہندا بھی قرآن بھی رمز سے امام حسین رضی اللہ عنہ سمجھ آئی، اور انہوں نے شولے تو ہی امت نے بعد چنگاریاں لئیاں، تے اس وقت نمونہ ملے آبے ظالمہ دے سامنے سر نہیں چکونا چاہیے. تو اس واقعہ دے سلسلے جو کہ بیان کرنا ہے، لمبا چوڑا عمر گزری، میری دفتر ہے میرے سامنے، مگر تہاڈے سامنے صرف ہوں خلاصہ ہی تھوڑا تھوڑا بیان کر سکتا، ورنہ چاہوندا سی کہ عمر نوح ہوندی اور سمندر سیاہی ہوندے تے قلم ہوندے درخت لکھنا کہ امام حسین نے اور رسول اللہ نے جنت دے جواناں دا سردار کیا. چھوٹی گل، اور کس طرح حکومتاں نے چاہا بھی اس گل نو مٹایا جائے. مولوی حضرات کو فتوی لکھوائے، تھوڑے زمانے پہلے ہی ساڈے شہر دے بڑے عالم نے حوالہ دے کے لکھیا، ابن حجر حتمی لکھ گیا امام غزالی آدھے، امام حسین رضی اللہ عنہ کا قصہ بیان کرنا عالم واسطے حرام ہے. یعنی حکومت اپنا زور لایا، ملاواں نے اپنا زور لایا، بھائی اور ساریاں شہادتاں بیان کرو، یہ جرم ہے، انہیں بیان کرو. یہ ظالم لوگ ہے جہے سمجھتے بھی روشنی کا منار جڑا ٹاتا لے، تاکہ جن آؤ نا این آر او کے تحت معافی یافتہ عائش کرتے رہن، امت آرام نہ سلام کری جائے. یہ ذل اللہ تعالیٰ کا سایہ، بالکل امت دے دشمن ہے اور اسلام دے ویری ہے. حضرت امام حسین کوئی یزید اور حسین دو بندے نہیں، دو نظریے الگ الگ، انہاں سمجھا بغیر کوئی اسلام نہیں سمجھ آنا. نہیں جے ہی اب اسلام نہ ہے، چک لو اس بسترے سے لوگوں اللہ توبہ دس دے پھرو، جتے امریکہ خوش روس خوش، بے ہو جائے اسلام کا سانوں کی نقصان. اسلام جڑا آتا قرآن دے نال تلوار، اور حکومت دا ہونا ضروری ہے جڑا اسلام دی حفاظت کرے. تو یہ تمہیدی دو چار جملے کہہ کے ہوں میں پڑھ رہا 18 صفحہ شرح نازل براغہ ابن ابی الحدید جی. قال قیل لابی اسحاق السبی متى ضل الناس، اے عبداللہ بن عمرو السبی حدیث دے بہت بڑے عالم ہیں، جنہوں نے ابن حجر لکھ دیا ثقہ تم مکثر عابد، کوفے دے اندر بہت حدیث بیان کی، ثقہ اور موت برتے عبادت بڑی کی، نہ اصلی عبداللہ بن عمرو ہے مگر ابو اسحاق السبی. لوگوں نے انہوں پوچھا بھی امت ذلیل کدوں ہوئی ہے، یہ کدوں تو مسلمان انہیں ذلیل ہو گئے. انہوں نے آخیا تین گلیں جڑی ہوئی ہیں، اس تو بعد مسلمانوں کے سر چک گئے، پھر یہ کھڑے ہون جوگے نہیں رہے. فکار ہی نہ مات الحسن، انہیں آخیا پہلا صدمہ امت نے یہ پہنچا بے رسول اللہ کا نواسا جب زہر نہ ہلاک کیتا گیا نا حضرت حسن، اور انہوں روضہ رسول دفن نہ ہون دیتا حکومت نے، پہلی ذلت مسلمانوں نے نصیب ہوئی ہے کہ جہد نانے دار سی وہ گھر انہوں دفن نہیں ہوتا. حکومت مزاحم ہو گئی، لشکر آ گئے، کہنے لگے اس وی امت ذلیل ہوئی ہے جدو حسن مریا ود ہویا زیاد، اور دوسرا جدو زیاد نو گواہیاں لے کے بھی میرے باپ دا حرام دا تھوڑا نو پرا بنا لیا گیا، خلاف شرع آئین توڑتا گیا. بھی اللہ دے رسول ڈنکے دی چوٹ آخیا سی، دن دہاڑے بھی پتا ہوئے بھی حرام دا نتھا وہ بیٹا نہیں ہو سکتا، بیٹا وہ جی بستر جم ہے، اعلانیاں توڑیا. بھی بندہ بڑا زبردست ہے، بڑا ظالم ہے، علی دے اصحاب چوں علی دی حکومت نے مضبوط رکھیا، اے میرے نال رل جائے تے اس حکومت لئی بڑا مفید ثابت ہو سکتا. اور جنہ پھر انہیں زیاد علی اولاد نے کیتی ہے خدمت، اللہ ہی پناہ دے دے، نہ اہل بیت نو چھڈیا نہ کسی آدمی نو قتل کرن تو ڈرے کی. تو جس دن زیاد نو پرا بنایا گیا خلاف شرع، وقتل حجر بن عدی، اور تیسرا جدو حجر بن عدی جیسا فاضل اور نیک عابد صحابی قتل ہوا تو امت بول نہیں سکی. یہ تین واقعے ایسے ہوئے اس دن لوگ ذلیل ہو گئے. حسن دی موت جدوں ہوئی ہے، جدوں زیاد نو پرا بنایا گیا خلاف شرع، اور جدوں حجر بن عدی جیسے بندے نو قتل کیا گیا. انہاں چوں حضرت
ਹਸਨ ਦਾ ਜਿਹੜਾ ਹੁੰਦਾ ਤੁਸੀਂ ਸੁਣਨਾ ਵੀ ਕਿਸ ਤਰ੍ਹਾਂ ਹਸਨ ਇਹਨਾਂ ਦੇ ਦਿਲ ਕੰਡੇ ਜਰਾਂ ਚੁੱਭਦਾ ਸੀ। ਇਹ ਸਾਰਾ ਪਸਮੰਦਰ ਤਦ ਵੀ ਇਮਾਮੇ ਹੁਸੈਨ ਇਹ ਸਾਰੀ ਮੁਸੀਬਤਾਂ ਵੇਖਦਾ ਰਿਹਾ ਅਤੇ ਦੀਨ ਕਿਵੇਂ ਖੇਲ ਬਣ ਗਿਆ। ਅੱਲਾਹ ਦੇ ਰਸੂਲ ਕੀ ਹੁਕਮ ਦਿੱਤੇ ਸੀ ਕਿਵੇਂ ਖਿਲਾਫੇ ਸ਼ਰ੍ਹਾਂ ਦਿਨਾਂ ਦੀਆਂ ਗਵਾਹੀਆਂ ਲੈ ਕੇ ਭਰਾ ਬਣਾਈ ਜਾਂਦੇ। ਜਿਹੜਾ ਹਾਮੀ ਹਜ਼ਰਤ ਅਲੀ ਦਾ ਉਹ ਨੇਕ ਸਾਹਬੀ ਕਤਲ ਹੋ ਰਿਹਾ ਔਰ ਬਿਲਕੁਲ ਦੀਨ ਦੇ ਖਿਲਾਫ ਜ਼ਹਿਰ ਦੇ ਕੇ ਹਜ਼ਰਤ ਹਸਨ ਨੂੰ ਮਾਰਿਆ ਜਾਂਦਾ। ਹੁਣ ਇਹ ਕਈ ਮੁੱਲਾ ਮੁਲਾਣੇ ਪੁੱਛਦੇ ਵੀ ਹਜ਼ਰਤ ਹਸਨ ਨੂੰ ਜ਼ਹਿਰ ਦੇਣ 'ਚ ਕਿਹਦਾ ਹਿੱਸਾ ਹੋ ਸਕਦਾ, ਕਿਹਨੂੰ ਦਿਲਚਸਪੀ। ਇਹਦੇ ਲਈ ਇਸ ਗੱਲ ਨੂੰ ਤੁਸੀਂ ਜਾਣਨਾ ਵੀ ਹਜ਼ਰਤ ਹਸਨ ਰਜ਼ੀ ਅੱਲਾਹ ਤਾਲਾ ਨੇ ਜਦੋਂ ਵੇਖਿਆ ਵੀ ਹਾਲਾਤ ਸਾਜ਼ਗਾਰ ਨਹੀਂ, ਬਾਪ ਮੇਰੇ ਦਾ ਵਕਤ ਵੀ ਗੁਜ਼ਰ ਗਿਆ ਜੰਗਾਂ, ਹਜ਼ਰਤ ਮੁਆਵਿਆ ਨੂੰ ਹਕੂਮਤ ਛੱਡਤੀ, ਉਸ ਵੇਲੇ ਗੱਲ ਮਨਵਾਈ ਸੀ ਵੀ ਤੇਰੇ ਬਾਅਦ ਹੁਕਮਰਾਨ ਮੈਂ ਹੋਊਂਗਾ। ਇਸ ਤੋਂ ਕੰਢੇ ਦੀ ਤਰ੍ਹਾਂ ਚੁੱਭਦਾ ਰਿਹਾ ਅਤੇ ਇੰਨੀਆਂ ਸਾਰੀਆਂ ਸਮਝੋ ਕੋਸ਼ਿਸ਼ਾਂ ਦੇ ਬਾਵਜੂਦ ਅਗਰ ਫਿਰ ਹਸਨ ਖਲੀਫਾ ਹੋ ਗਿਆ ਤਾਂ ਸਾਡੇ ਪੱਲੇ ਕੀ ਪਿਆ। ਇਹਦਾ ਪੜ੍ਹਨਾ ਕਿ ਹਜ਼ਰਤ ਹਸਨ ਰਜ਼ੀ ਅੱਲਾਹ ਤਾਲਾ ਨੇ ਉਸਦੁਲ ਗਾਬਾ ਇਮਾਮ ਇਬਨ ਅਸੀਰ ਦੀ ਦੂਸਰੀ ਜਿਲਦ ਇੱਥੇ ਲਿਖਦੇ ਆ ਕਿ ਪੇਰਾਂ ਸਭ ਫਾਰਸਲ ਅਲਾ ਮੁਆਵਿਆ ਯਬਜ਼ਰੋ ਲਹੂ ਤਸਲੀਮ ਅਲਾਨ ਤਕੂਨਾ ਲਹੂ ਖਿਲਾਫਤ ਬਾਦ। ਮੁਆਵਿਆ ਨੂੰ ਪੈਗਾਮ ਦਿੱਤਾ ਕਿ ਹਕੂਮਤ ਮੈਂ ਤੇਰੇ ਸਪੁਰਦ ਕਰਨਾ ਮਗਰ ਮੁਆਦ ਆਇਆ ਕਿ ਤੇਰੇ ਬਾਅਦ ਖਿਲਾਫਤ ਮੇਰੀ ਹੋਊਗੀ, ਮੈਂ ਦੁਬਾਰਾ ਖਲੀਫਾ ਹੋਊਂਗਾ। ਇਹ ਤਹਜ਼ੀਬ ਉਤ ਤਹਜ਼ੀਬ ਆ ਇਹਦੀ ਸਮਝੋ ਦੂਸਰੀ ਜਿਲਦ ਵਿੱਚ ਇਬਨ ਹਜ਼ਰ ਰਹਿਮਤੁਲਾਹ ਅਲੈਹ ਫਰਮਾਉਂਦੇ 299 ਸਫਾ ਵਬਾ ਯਾ ਮੁਆਵਿਆ ਤਾ ਅਲਾਈ ਅਜਲ ਅਹਦਾ ਦਿਲ ਹਸਨ ਬਾਦ। ਇਸ ਸ਼ਰਤ 'ਤੇ ਮੁਆਦਾ ਕੀਤਾ ਕਿ ਆਪਣੇ ਬਾਅਦ ਤੂੰ ਹਜ਼ਰਤ ਹਸਨ ਨੂੰ ਹਕੂਮਤ ਦੇ ਕੇ ਦੇਂਗਾ। ਫਿਰ ਲਿਖਿਆ ਆਤਾ ਮੁਆਵਿਆ ਆਤਾ ਮੁਆਵਿਆ ਆਹਦਨ ਇਨ ਹਜ਼ਾ ਸਾਹਿਬ ਹਜ਼ਰਤ ਵਲ ਹਸਨ ਹਾਈ ਲੈ ਸਮੈਨਹੁ ਵਲ ਯਜਲਨ ਹਾਜ਼ਰ ਅਮਰ ਅਲੈਹ। ਅਮੀਰ ਮੁਆਵਿਆ ਨੇ ਮੁਆਦਾ ਕੀਤਾ ਕਿ ਅਗਰ ਹਾਦਸਾ ਮੈਨੂੰ ਕੋ ਪੇਸ਼ ਆ ਗਿਆ ਔਰ ਹਸਨ ਜ਼ਿੰਦਾ ਹੋਇਆ ਤਾਂ ਮੈਂ ਇਹਨੂੰ ਨਾਮਜ਼ਦ ਕਰੂੰਗਾ ਔਰ ਮੇਰੇ ਬਾਅਦ ਖਲੀਫਾ ਹੋਊਗਾ। ਇਸ ਤੋਂ ਹਸਨ ਨੂੰ ਜਿਸ ਵੇਲੇ ਮਾਰ ਦਿੱਤਾ ਗਿਆ ਨਾ ਰਸਤਾ ਸਾਫ਼ ਕਰ ਅਤੇ ਇਹਨੂੰ ਰਸਤੇ 'ਚੋਂ ਹਟਾਓ ਫਿਰ ਯਜ਼ੀਦ ਦੀ ਵਲੀ ਅਜੀਦਾ ਹੋ ਸਕਦਾ। ਔਰ ਇੱਥੇ ਜੋ ਕੁਛ ਕੀਤਾ ਫਿਰ ਅੱਲਾਹ ਪਨਾਹ ਦੇ ਇਹ ਕੋਈ ਖੁਸ਼ੀ ਦੀਆਂ ਗੱਲਾਂ ਨਹੀਂ, ਤੁਹਾਨੂੰ ਦੱਸਣੀ ਵੀ ਜਿੱਥੇ ਤੁਸੀਂ ਹੁਣ ਪਹੁੰਚੇ ਜੇ ਨਾ ਤਾਂ ਦੇ ਅਦਾਲਤਾਂ ਫੈਸਲਾ ਕਰਦੀਆਂ ਵੀ ਸ਼ੁਕਰ ਕਰੋ ਵੀ ਥੋੜ੍ਹਾ ਬਹੁਤ ਫੈਸਲਾ ਹੋ ਗਿਆ ਜੇ ਇੱਥੇ ਅਮਲ ਹੋ ਗਿਆ। ਇਹ ਬਹੁਤ ਪਿੱਛੋਂ ਮੋੜ ਮੁੜ ਆ ਗਿਆ, ਇਸਲਾਮ ਮਜ਼ਾਕ ਬਣਾ ਲਿਆ ਲੋਕਾਂ ਨੇ। ਔਰ ਸਾਰਿਆਂ ਤੋਂ ਵੱਡੀ ਮੁਸ਼ਕਿਲ ਜਿਹੜੀ ਮੈਂ ਆਖਰ 'ਤੇ ਪੜ੍ਹਨੀ ਮੌਲਵੀ ਸਾਹਿਬ ਦਾ ਹਵਾਲਾ ਵੀ ਮੁਸ਼ਕਿਲ ਇਹ ਬਣ ਗਈ ਵੀ ਜਿੰਨਾ ਚਿਰ ਨੰਗੇ ਚਿੱਟੇ ਕਾਫਰਾਂ ਦਾ ਵਾਸਤਾ ਰਿਹਾ ਤਾਂ ਉਮਤ ਨੂੰ ਕੋਈ ਮੁਗਾਲਤਾ ਨਹੀਂ ਲੱਗਾ, ਉਹਨਾਂ ਨਾਲ ਡੱਟ ਕੇ ਮੁਕਾਬਲਾ ਕੀਤਾ। ਮਗਰ ਜਦੋਂ ਵੇਖ ਲਿਆ ਵੀ ਕੁਰਸੀ 'ਤੇ ਮੁਸਲਮਾਨ ਹੀ ਬੈਠਾ, ਕਰਮਾ ਸ਼ਰੀਫ ਪੜ੍ਹ ਰਿਹਾ, ਨਮਾਜ਼ ਪੜ੍ਹ ਰਿਹਾ, ਹੱਜ ਕਰ ਰਿਹਾ, ਮਦਰਸਿਆਂ 'ਚ ਮੌਲਵੀ ਹਜ਼ਰਾਤ ਦੇ ਆਲਮੇ ਦੀਨ ਹੈ, ਮੁਸਲਮਾਨ ਨਾਲ ਵਾਹ ਪੈ ਗਿਆ ਨਾ। ਉਸ ਵੇਲੇ ਬਹੁਤ ਸਾਰੇ ਨੇਕ ਲੋਕ ਵੀ ਇਸ ਧੋਖੇ 'ਚ ਆ ਗਏ ਵੀ ਯਾਰ ਇਹਨਾਂ ਨਾਲ ਕਾਹਦਾ ਲੜੀ, ਸੁਸਤ ਪੈ ਗਿਆ ਜਿਹੜੇ ਨਤੀਜੇ 'ਚ ਬੁਰੇ ਬਣਦੇ ਬਣਦੇ ਜਿੱਥੋਂ ਤੱਕ ਹੁਣ ਮੁਸਲਮਾਨ ਮੁਲਕ ਪਹੁੰਚ ਗਿਆ ਇੱਥੋਂ ਹੋ ਗਿਆ। ਆਉਣ ਉਲ ਮਾਬੂਦ ਲਿਲ ਮੁਹੱਦਸ ਸ਼ੇਰ ਅਬ ਤੈਯਬ ਸ਼ਮਸ ਲਾਗ ਕਲਾ ਦੀ ਆਵਾਜ਼ ਰਹਿਮਤ ਸੁਨ ਨਬੀ ਦਾਊਦ। ਸ਼ਰ੍ਹਾ ਬਹੁਤ ਬੜਿਆ ਹਦੀਸ ਆਲਮ ਨੇ ਕੀਤੀ ਪੜਵਾਉਂਦੇ ਜਿਹੜਾ ਇਮਾਮ ਹਸਨ ਰਜ਼ੀ ਨੂੰ ਜ਼ਹਿਰ ਦਿੱਤਾ 115 ਸਫਾ। ਮੈਂ ਉਹ ਕਿਤਾਬਾਂ ਪੜ੍ਹਦਾ ਵੀ ਲਿਜਾ ਕੇ ਸਾਰੇ ਮਦਰਸਿਆਂ 'ਚ ਇਹਨਾਂ ਨੂੰ ਤਕਸੀਮ ਕਰੋ ਵੀ ਖੁਦਾ ਦਾ ਨਾਮ ਮੰਨੋ, ਸ਼ੀਆ ਦੀ ਦੁਸ਼ਮਣੀ ਤੁਹਾਨੂੰ ਇੱਥੋਂ ਤੱਕ ਲੈ ਗਈ ਵੀ ਤੁਸੀਂ ਔਲਾਦ ਰਸੂਲ ਦੇ ਵੈਰੀ ਹੋ ਗਏ, ਉਹ ਪੈਗੰਬਰ ਦੀ ਔਲਾਦ ਨਾਲ ਦੁਸ਼ਮਣੀ ਸ਼ੁਰੂ ਕਰਤੀ ਜਿਹਦੇ ਲਈ ਦਫ਼ਤਰ ਭਰੇ ਤੁਹਾਡੇ। ਮੁਤਵਾਤਿਰ ਹਦੀਸਾਂ 'ਚ ਅੱਲਾ ਦੇ ਰਸੂਲ ਨੇ ਆਖਿਆ ਵੀ ਜੰਨਤ ਦੇ ਜਵਾਨਾਂ ਦੇ ਸਰਦਾਰ ਹਸਨ ਔਰ ਹੁਸੈਨ, ਔਰ ਬਾਰ ਬਾਰ ਫਰਮਾਇਆ ਕਿ ਜਿਹੜਾ ਇਹਨਾਂ ਦੁਆ ਨਾਲ ਪਿਆਰ ਕਰਦਾ ਮੇਰੇ ਨਾਲ ਪਿਆਰ ਕਰਦਾ, ਜਿਹੜਾ ਇਹਨਾਂ ਦੁਆ ਨਾਲ ਬੋਝ ਕਰਦਾ ਮੇਰੇ ਨਾਲ ਬੋਝ ਕਰਦਾ। ਤੋ ਲਿਖਦੇ ਆ ਵਕਾਨਾ ਵਫਾਤ ਉਲ ਹਸਨ ਰਜ਼ੀ ਅੱਲਾਹ ਨਾ ਮਸਮੂਮਨ ਸੰਮਤ ਹੋ ਜ਼ੌਜਾ ਤੂੰ ਜ਼ਿਆਦਾ ਬੇਇਸ਼ਾਰਾ ਅਤੇ ਯਜ਼ੀਦ ਬਣੇ ਮੁਆਵਿਆ। ਹਜ਼ਰਤ ਹਸਨ ਰਜ਼ੀ ਦੀ ਵਫਾਤ ਜ਼ਹਿਰ ਨਾ ਹੋਈ ਹੈ, ਜ਼ਹਿਰ ਉਹਨਾਂ ਦੀ ਬੀਵੀ ਕੋਲ ਦੁਆਇਆ ਔਰ ਇਸ਼ਾਰਾ ਯਜ਼ੀਦ ਬਿਨ ਮੁਆਵਿਆ ਦਾ ਰਸਤੇ 'ਚ ਹਟਾ। ਇਹ ਮੇਰੇ ਮਰਨ ਤੋਂ ਬਾਅਦ ਮੁਆਵਿਆ ਦੇ ਅਗਰ ਫਿਰ ਹੁਕਮਰਾਨ ਬਣ ਗਿਆ ਸਾਡੇ ਕਿੱਥੇ ਮਕਰ ਫਰੇਬ ਗਿਆ ਫਿਰ ਮੁਕਾ ਲਿਆ। ਹੁਣ ਇਹ ਜ਼ਿਆਦਾ ਦੇ ਬਾਰੇ 'ਚ ਕੀ ਬਿਆਨ ਕਰੀਏ ਵੀ ਇਹਦਾ ਬਾਪ ਰਸੂਲਾ ਦੇ ਜ਼ਮਾਨੇ 'ਚ ਮੁਸਲਮਾਨ ਹੋਇਆ ਅਸ਼ਰ ਸਿਬਨ ਕੈਸ, ਹਜ਼ਰਤ ਅਬੂ ਬਕਰ ਦੇ ਜ਼ਮਾਨੇ 'ਚ ਮੁਰਤੱਦ ਹੋ ਗਿਆ, ਦੁਬਾਰਾ ਗ੍ਰਿਫਤਾਰ ਕਰਕੇ ਲਿਆ ਗਿਆ, ਰੱਸੇ ਪਾ ਕੇ ਗਲੀਆਂ 'ਚ ਬੱਚਿਆਂ ਨੂੰ ਲਈ ਛੱਡ, ਫਿਰ ਉਹਨੇ ਕਲਮਾ ਪੜ੍ਹ ਲਿਆ। ਹਜ਼ਰਤ ਅਬੂ ਬਕਰ ਉਹਦੇ ਨੇ ਆਪਣੀ ਭੈਣ ਉਮੈ ਫਰਵਾ ਦਾ ਉਹਦੇ ਨਾਲ ਨਿਕਾਹ ਕਰਤਾ, ਉਹਦੇ 'ਚੋਂ ਜ਼ਿਆਦਾ ਪੈਦਾ ਹੋਈ, 3 ਬੱਚੇ ਹੋਏ, 3 ਇਮਾਮ ਹੁਸੈਨ ਦੇ ਕਾਤਲ ਹੈ, ਉਹਨਾਂ ਨੇ ਮੈਦਾਨ ਕਰਬਲਾ ਅਤੇ ਕੂਫੇ ਜਾਬ ਨੂੰ ਸ਼ਹੀਦ ਕੀਤਾ। ਇਹ ਬੇਟੀ ਹੈ ਜਿਹਨੇ ਹਸਨ ਨੂੰ ਜ਼ਹਿਰ ਦਿੱਤਾ। ਤੋ ਹਜ਼ਰਤ ਹਸਨ ਰਜ਼ੀ ਅੱਲਾਹ ਤਾਲਾ ਦੇ ਬਾਰੇ ਅੱਗੇ ਫਿਰ ਲਾਉਂਦੇ
हदीसे पाग पढ़नी सुलह की असने सुलह तो उन्होंने फल की मिले जिन्हें गलत की किसी एक गल चाह